ਸਸਿਕਾ ਜੀ ਕਾਕਾ ਉਮਰ ਕਿੰਨੀ ਹੈ ਤੇਰੀ 30 ਪਲੱਸ ਹੈ ਜੀ 30 ਪਲੱਸ ਤਾਂ ਮੈਂ ਵੀ ਹਾਂ 30 ਪਲੱਸ 30 ਤੂੰ 30 ਚ ਕਿੰਨਾ ਕ ਪਲੱਸ ਆ ਇਹ ਦੱਸ 35 ਸਾਲ ਜੀ ਚੱਲ ਪਿਆ ਵਾਰਾ ਕਰਦਾ ਕੋਲ ਉਹ ਆਪ ਤਾਂ ਛੜਿਆ ਉਹਨਾਂ ਨਾਲ ਫਿਰੇਗਾ ਤੈਨੂੰ ਵੀ ਕਿਸੇ ਨੇ ਕੁੜੀ ਨਹੀਂ ਦੇਣੀ ਤੁਸੀਂ ਕੁੜੀ ਲੱਭ ਕੇ ਦੋ ਯਾਰ ਦੋਸਤਾ ਕੀ ਮੈਂ ਤਾਂ ਮਾਂ ਬਾਪ ਵੀ ਛੱਡ ਦੂੰ ਛੱਡੂੰਗੀ ਇਹੋ ਜਿਹੇ ਜੰਗਲਾਂ 'ਚ ਜਿੱਥੋਂ ਮੁੜ ਕੇ ਵਾਪਸ ਨਾ ਆ ਸਕਦਾ ਅੱਜ ਬੇਟੇ ਅੱਜ ਕਾਕਾ ਜੀ ਚਾਹ ਦਾ ਕੱਪ ਚੱਕੋ ਇਹਦਾ ਗਰਮ ਹੈ ਚਾਹ ਗਰਮੀ ਹੁੰਦੀ ਹੈ ਮੈਂ ਠੰਡੀ ਪੀਨਾ ਠੰਡੀ ਕਰਕੇ ਲੈ ਕੇ ਆਓ ਤੁਹਾਨੂੰ ਕੀ ਲੋੜ ਸੀ ਬਕਵਾਸ ਕਰਨ ਦੀ ਮੇਰੇ ਡੈਡੀ ਜੀ ਨਾਲ ਬਕਵਾਸ ਦੀ ਵੋਣੀ ਤਾਂ ਤੂੰ ਕੀਤੀ ਸੀ ਉੱਥੇ ਨਾ ਪਰ ਮੈਨੂੰ ਕੀ ਪਤਾ ਸੀ ਮੇਰਾ ਸਹੁਰਾ ਨਿਕਲੇਗਾ ਉਹ ਤੇ ਅਸੀਂ ਰਾਸ਼ਨ ਕਾਰਡ ਦੇਖ ਕੇ ਬਕਵਾਸ ਸ਼ੁਰੂ ਕਰਦੇ ਹੁੰਨੇ ਆ ਆ ਦਿਖ ਰਿਹਾ ਨਹੀਂ ਦਿਖਦਾ ਜੀ ਆ ਦਿਖ ਰਿਹਾ ਓਏ ਸਾਡੇ ਯਾਰ ਨੂੰ ਥੱਪੜ ਨਹੀਂ ਵਿਖਾਉਣਾ ਸੀ ਚੂੜੀਆਂ ਨਹੀਂ ਪਾਈਆਂ ਹੋਈਆਂ ਤੈਨੂੰ ਮੈਂ ਦੱਸਾਂ ਨਾ ਤੁਸੀਂ ਦੋਨਾਂ ਨੇ ਸਕੀਮ ਲਾ ਕੇ ਜੰਮਿਆ ਮੈਨੂੰ ਵੀ ਕਿਹੋ ਜਿਹਾ ਮੁੰਡਾ ਜੰਮੇ ਜਿਹਦੀ ਦਿਨ ਰਾਤ ਦੱਬ ਕੇ ਬੇਇੱਜ਼ਤੀ ਕਰੀਏ ਜੇ ਇੰਨੀ ਮਿਹਨਤ ਮੇਰੇ ਵਿਆਹ ਤੇ ਕੀਤੀ ਹੁੰਦੀ ਹੁਣ ਮੈਂ ਜਵਾਕ ਜੱਲੇ ਵਾਲਾ ਹੁੰਦਾ ਮੁੰਨੀ ਤੋਂ ਵੱਧ ਬਦਨਾਮ ਹੈ ਤੂੰ ਇਸ ਇਲਾਕੇ 'ਚ ਤੈਨੂੰ ਕੁੜੀ ਕਿਹਨੇ ਦੇਣੀ ਹੈ ਮੈਂ ਮੇਰਾ ਰਿਸ਼ਤਾ ਪੱਕਾ ਕਰਕੇ ਆਇਆ ਇਹਦੇ 'ਚ ਉਹਨਾਂ ਨੂੰ ਕੀ ਪਸੰਦ ਆ ਗਿਆ ਪੱਕਾ ਉਹਨਾਂ ਦੀ ਅੱਖ ਸਾਡੀ ਜ਼ਮੀਨ ਤੇ ਹੋਣੀ ਹੈ ਸਾਡੀ ਜ਼ਮੀਨ ਤੇ ਤਾਂ ਫਸਲ ਚੱਜ ਨਾਲ ਨਹੀਂ ਹੁੰਦੀ ਅੱਖ ਕਿਸੇ ਦੀ ਸਵਾਹ ਹੋਣੀ ਹੈ ਸ਼ੁਕਰ ਕਰ ਅਸੀਂ ਦਾਰੂ ਲੈਣ ਚੱਲੇ ਆ ਜੇ ਕਿਤੇ ਸਾਡਾ ਪੈਕ ਪੈਕ ਲੱਗਾ ਹੁੰਦਾ ਨਾ ਤੂੰ ਬਾਬਾ ਹੁਣ ਨੂੰ ਕਿਤੇ ਪੀਜੀਆਈ ਬੈੱਡ ਨੂੰ ਲੱਗਾ ਹੋਣਾ ਸੀ ਫਿਲਹਾਲ ਤਾਂ ਮੈਂ ਥਾਣਾ ਸਦਰ ਚ ਐਸਐਚਓ ਲੱਗਿਆ ਹੋਇਆ ਉਹ ਅਸੀਂ ਕਦੇ ਬੋਤਲ ਪੀ ਕੇ ਪਟਵਾਰੀ ਨਹੀਂ ਲੱਗੇ ਹੂੰ ਉਹ ਤੂੰ ਸੋਫੀਓ ਐਸਐਚਓ ਲੱਗ ਗਿਆ ਓਏ ਆ ਗਿਆ ਆ ਗਿਆ ਤਾਦੇ ਪੂਰੀਆਂ ਸਾਡੇ ਤੇ ਦੁਨੀਆ ਨੂੰ ਹੋ ਉਹ ਤੇਰਾ ਸਾਰਾ ਤਾਂ ਹੋਰੀ ਪਾਸੇ ਬੂਟਾ ਚੱਕੀ ਖੜਾ ਛੋਲੇ ਬੰਦ ਕਰ ਦੋ ਓਏ ਫੜਾ ਛੱਡ ਛੱਡ ਸ਼ਰਮ ਨਹੀਂ ਆਉਂਦੀ ਮੰਗ ਤੇ ਉਤੋਂ ਖੋ ਕੇ ਖਾਂਦਿਆਂ ਨੂੰ ਵਧਾਈਆਂ ਜੀ ਵਧਾਈਆਂ ਤੁਹਾਡਾ ਮੁੰਡਾ ਘੋੜੀ ਚੜ੍ਹਨ ਲੱਗਿਆ ਘੋੜੀ ਮੰਨ ਗਈ ਹੈ ਰਾਤੋ ਰਾਤ ਕਿੱਥੇ ਭੱਗੀਆਂ ਤੇਰੀ ਅੱਖਾਂ ਪੈਰ ਲੱਭ ਲੋ ਕਿੱਥੇ ਗਈਆਂ ਨੇ ਉਹ ਮੈਨੂੰ ਨਹੀਂ ਦਿਖਦਾ ਯਾਰ ਚੱਲ ਚੱਲ ਓਏ ਓਏ ਹੱਥ ਵੀ ਇੰਨੇ ਹੋ ਗਏ ਤੇਰੇ ਹਵਾ ਦੇ ਛਿੱਟੇ ਮਾਰੀ ਜਾਂਦਾ ਜਾਗ ਉਧਰ ਓਏ ਇਧਰ ਓਏ ਇਧਰ ਓਏ ਯਾਰ ਡਾਕਟਰ ਸਾਹਿਬ ਰਾਤੋਂ ਰਾਤ ਮੇਰੀ ਅੱਖਾਂ ਚਲੀਆਂ ਗਈਆਂ ਹੋਰ ਦੋ ਦਿਨਾਂ ਨੂੰ ਮੇਰਾ ਵਿਆਹ ਹੈ ਜੇ ਮਰਜ਼ੀ ਬਸ ਮੇਰੀ ਅੱਖਾਂ ਠੀਕ ਕਰੋ ਮੈਨੂੰ ਓਏ ਖੜ ਜਾ ਓ ਬਹਿ ਜਾ ਵੈਸੇ ਕਿਹਾ ਵੀ ਡਾਕਟਰ ਸਾਹਿਬ ਹੈ ਨਹੀਂ ਕੀ ਦੇ ਹੱਥ ਜੋੜੀ ਜਾਂਦਾ ਓ ਯਾਰ ਅੱਜ ਮੇਰਾ ਵਿਆਹ ਹੈ ਅੱਜ ਤਾਂ ਅੱਖਾਂ ਨੂੰ ਆਉਣਾ ਚਾਹੀਦਾ ਸੀ ਓਏ ਅੱਖਾਂ ਨੂੰ ਵਿਆਹ ਦਾ ਕਾਰਡ ਦਿੱਤਾ ਸੀ ਵੀ ਅੱਜ ਉਹਨਾਂ ਨੂੰ ਆਉਣਾ ਚਾਹੀਦਾ ਸੀ ਜੇ ਵਿਆਹ 'ਚ ਕਿਸੇ ਨੂੰ ਪਤਾ ਲੱਗ ਗਿਆ ਬਰਾਤ ਦਾ ਨਹੀਂ ਪਤਾ ਲੱਗਣਾ ਕਿੱਧਰ ਗਈ ਹੈ ਸਹੀ ਗੱਲ ਹੈ ਇੱਕ ਤਾਂ ਭਰਾਵਾ ਤੂੰ ਹੈ ਅੰਨਾ ਉੱਤੋਂ ਅਗਲਾ ਨੇ ਕੁੱਟਣਾ ਵੀ ਆਪਾਂ ਨੂੰ ਅੰਨੇ ਵਾਹੀ ਹੈ ਸੁਖੀ ਇਕੱਠੇ ਰਹੋ ਯਾਰ ਚੱਲ ਅਸੀਂ ਦੁੱਖ ਸੁੱਖ ਦੇ ਸਾਥੀ ਹਾਂ ਕੁੱਟ ਛੁੱਟ ਦੇ ਨਹੀਂ ਹੁਣ ਦਿਸ ਰਿਹਾ ਹੈ ਹਾਂ ਸ਼ੁਕਰ ਹੈ ਮੈਨੂੰ ਮੇਰਾ ਵਿਆਹ ਟੁੱਟਦਾ ਦਿਸ ਰਿਹਾ ਹੈ